हाँ जी सत श्रीकाल जी सारों, तो लो जी स्वागत है जी नवे ब्लॉग के। फिलहाल सामने पैंदी धुप इस करके खां थले नू ने, ते ब्लॉग की शुरुआत होंदी है अपनी इत्थों आ वेख लो। ठीक है हुण इत्थे नेरा, मैं इत्थे छावें बह के ब्लॉग अपना कंटिन्यू करदा इदा हुण। ठीक है ना, फिलहाल कल वाला ब्लॉग मैं एडिट कर चुके हैं, सेव कर लिया, बस अपलोड करना है, तो वह मैं हमने को अपलोड करा। तो उस तो पहला मैं क्या चलो ब्लॉग शुरू करते हैं, नाले काम शुरू करते हैं। फिलहाल पट्ठे वड्ढन वाले पैने लेट हो गए काफ़ी, मैं धुप बहुत चढ़ गई, 10:30 का टाइम हो गया हूँ, चेता आया पट्ठे वड्ढन का, तो मैं छेती छेती पट्ठे वढ़दा वा, एक ही पंड वढ़नी ज़्यादा नहीं आप वढ़ते। फिलहाल हथियार चक लिए आप, ठीक है आखो हथियार चक लिया, तो मैं पट्ठे वढ़दा एक सैकेंड च, इदा पट्ठे वढ़ लेने ये आ वढ़ ले। लो भी मित्रों जिदा मैं तुम्हें कहा आप एम वढ़ लेने, तो एक भंड वढ़ लीए। ठीक है पहले इनू कुतरते हैं, वेने किन्ने गुने, फिर वेखा जो होर वढ़ने हूँ वढ़ लें, क्योंकि गर्मी बहुत ज़्यादा, बाकी फिर शाम को वढ़ा आप। ठीक है फिलहाल एक भंड मैं लै जाना, मिल जाके कुतरदा वा, उस तो बाद फिर अगे वेने। भी वह पट्ठे तो कुतरते ही, तो मैनू थोड़े घट लगे, इस करके मैं एक होर वढ़ती है, तो इन कुतर देनी आप उत्थे रख देने, उन जी जो लोड हुई तो डैडी कुतर लैणगे। फिलहाल इन रखते हैं, तो छेती छेती चलते हैं घरे, गर्मी बहुत है, कुछ उन जी लेट हो गए पट्ठे वढ़न च, तो कुछ गर्मी बहुत है, भांडा पौते सुटती है, बाकी कुतरे हुए इतने ने। फिलहाल हम चलते हैं, गेट कर दी है बंद, पट्ठे वढ़न तो बाद कंड बहुत ज़्यादा लड़ती है ना पट्ठिया की, मैं हम छेती छेती नहाना वा, तो कल वाला ब्लॉग जो मैं अपलोड करना ला देना हूँ। 2000 years later. ते जड़ा अपना जीप का लास्ट पार्ट रह गया सी ना, वो मैं सवेरे उठ के टाइम ना लाता सी प्रिंट होना, ते वो काफ़ी टाइम का प्रिंट होया वा इदा ही प्रिंटर के उत्ते, ते ये हुणे आपां इत्थों चक लैणे आ, ते उस तो बाद अपनी जीप ते काम शुरू करते हैं जिन्ना भी होगा। तो ब्लॉग जड़ा सीगा वो मैं पब्लिक करता है, ठीक 12:30 बजे मैं पब्लिक करता है ब्लॉग, तो बस मैं हुण एक बार जीप ते काम करदा वा, जिन्ना भी चिर होगा उस तो बाद फिर मैं तुहानू मिलदा। ठीक है जी लो मित्रों, सवेर का मैं ब्लॉग कंटिन्यू नहीं किया, उस तो बाद सीधा हुण शूट करने आ, सवेर का इस काम ते लगा होया, मैं वेखो ट्रक मूधा मारिया होया, तो इहदे वास्ते मोटर तैयार कर रहा सीगा मैं, जिहड़ी कि बिल्कुल छोटी होवे, जिद्दां कि अपनी जीप दे विच पूरी पूरी फिट आ जाए। फिलहाल टाइम हो गया अपनी कल वाली ड्यूटी का, तो मैं सोचा चल नाले ब्लॉग कंटिन्यू कर लें, क्योंकि सवेर का वो शूट किया, उस तो बाद मैं शूट नहीं किया बिल्कुल ही, बस इधर ही लगा होया, मैं सोचा भी जीप से काम करना एक बार इन्हें कंटिन्यू करते हैं, शाम को फिर ब्लॉग कर लाँगे। फिलहाल मैं चलदा थले, उ काम अपनी कल वाली ड्यूटी है वो करता वा। मित्रों हा काम ही नबेड़ता, एक मिशन पूरा हो गया, हूँ तित्र होया था वो, हूँ इनका मिशन शुरू हो गया, मेरा मिशन इतने खत्म है। हाँ पड़ रमी भरती है, सवेरे पट्ठे वढ़न लगा आया ही थले बस मैं, ठीक है उस तो बाद हूँ आया वा थले, उत्ते बैठा वा, टाइम हो गया 7:00 वैसे, पर मौसम ठीक है टाइम के हिसाब ना, वीडियो क्वालिटी बहुत वधिया। हाँ नहीं नहीं तुर जा, मैं जीप ते काम करदा यार अज, ये कड़ा बुलट है, इंदी भी बैक एक वजदी साडे वेल पल्टी, चलो भी हो जांदा जे उतर गया दुध पाण, ते आपां भी चलीए उत्ते। ठीक है जीप ते वेने जिन्ना भी काम होऊगा कंटिन्यू मैं करदा वा, फिलहाल आप चलीए, नहीं तो मैं गल्लां करदे करदे उहनू तुर पैणा हैगा। फिलहाल हुण चलदे आप छेती छेती, ते जीप दा मैं मोटर करदा वा भी किहड़ी लाउणी उहदे च। लो भी मित्रों फिलहाल आप आ गए हाँ अपने सैटअप च, तो जीप ते मैं काम कर ही रहा वा, तो चलो कोई ना कोई हल करांगे इहदा, हुण
ਤੇ ਉਸ ਤੋਂ ਇਲਾਵਾ ਜਿਵੇਂ ਕੱਲ ਵਾਲਾ ਵਲੌਗ ਸੀਗਾ ਉਹਦੇ ਤੇ ਵੀ ਬੜੇ ਵੀਰਾਂ ਦੇ ਕਮੈਂਟ ਆ ਰਹੇ ਸੀ, ਕਾਫੀ ਟਾਈਮ ਦੇ ਮੈਂ ਰਿਪਲਾਈ ਨਹੀਂ ਸੀ ਦੇ ਰਿਹਾ ਵੀ ਸੈਟਅਪ ਟੂਰ ਬਾਰੇ ਕਹਿ ਰਹੇ ਸੀ ਵੀ ਲਿਆਓ ਕਦੋਂ ਲਿਆਉਣਾ। ਸੈਟਅਪ ਟੂਰ ਦਾ ਸੀਨ ਸੀਗਾ ਕਿ LEDs ਰਹਿੰਦੀਆਂ ਨੇ ਲਾਉਣ ਵਾਲੀਆਂ ਇਹਨੂੰ, ਅਤੇ LEDs ਲਾ ਕੇ ਉਸ ਤੋਂ ਬਾਅਦ ਮੈਂ ਸ਼ੂਟ ਕਰ ਦਾਂਗਾ ਸੈਟਅਪ ਟੂਰ। ਮੈਂ ਇਹ ਕਹਿ ਰਿਹਾ ਸੀਗਾ ਕਿ ਜਿੱਦਾਂ ਹੁਣ ਮੈਂ ਇੱਥੇ ਕਾਫੀ ਜ਼ਿਆਦਾ ਖਲਾਰਾ ਪਾਇਆ ਹੋਇਆ ਵੇਖੋ ਮੇਜ਼ ਦੇ ਉੱਤੇ, ਅਤੇ ਮੈਨੂੰ ਇਹ ਸੀਗਾ ਕਿ ਜੀਪ ਕੰਪਲੀਟ ਹੋ ਜਾਵੇ ਮੇਰੀ, ਆਹ ਥਾਂ ਸਾਰਾ ਖਾਲੀ ਹੋ ਜੂਗਾ, ਜਿਹੜਾ ਜਿਹੜਾ ਵੀ ਸਮਾਨ ਹੈ ਜਿਵੇਂ ਜਿਵੇਂ ਮੈਂ ਯੂਜ਼ ਕਰਦਾ ਪਿਆ ਉਹ ਮੈਂ ਵਾਪਸ ਉਹਦੀ ਥਾਂ 'ਤੇ ਰੱਖ ਦਾਂਗਾ। ਉਸ ਤੋਂ ਬਾਅਦ ਫਿਰ ਮੈਂ ਪ੍ਰੋਪਰ ਸੈਟਅਪ ਟੂਰ ਲਿਆਵਾਂਗਾ। ਇਹ ਆਊਗਾ ਵੀ ਮੇਬੀ ਦੋ ਪਾਰਟਸ ਦੇ ਵਿੱਚ, ਕਿਉਂਕਿ ਜੇ ਮੈਂ ਜ਼ਿਆਦਾ ਡਿਟੇਲ 'ਚ ਦੱਸਾਂਗਾ ਫਿਰ ਕਾਫੀ ਲੰਮਾ ਹੋ ਜੂਗਾ, ਫਿਰ ਮੇਬੀ ਦੋ ਪਾਰਟਸ ਆਪਾਂ ਨੂੰ ਬਣਾਉਣੇ ਪੈਣਗੇ ਸੈਟਅਪ ਟੂਰ ਦੇ। ਠੀਕ ਹੈ, ਸੈਟਅਪ ਟੂਰ ਆਪਣਾ ਦੂਸਰੇ ਚੈਨਲ 'ਤੇ ਆਊ ਟਰੈਕਟਰ ਮਾਡਲ ਵਾਲੇ 'ਤੇ, ਕਿਉਂਕਿ ਇਸ ਚੈਨਲ 'ਤੇ ਆਪਣੇ ਵਲੌਗ ਵਗੈਰਾ ਆਉਂਦੇ ਨੇ, ਅਤੇ ਇਸ ਕਰਕੇ ਮੈਂ ਟਰਾਈ ਕਰਦਾ ਵਾਂ ਵੀ ਦੂਸਰਾ ਜਿਹੜਾ ਆਪਣਾ ਟਰੈਕਟਰ ਮਾਡਲ ਵਾਲਾ ਚੈਨਲ ਹੈ ਉਹਦੇ ਉੱਤੇ ਜਿਹੜਾ ਸੈਟਅਪ ਟੂਰ ਆਪਾਂ ਅਪਲੋਡ ਕਰਾਂਗੇ। ਅਤੇ ਉਸ ਤੋਂ ਇਲਾਵਾ ਜਿਵੇਂ ਕੱਲ੍ਹ ਵਾਲੇ ਵਲੌਗ 'ਚ ਮੈਂ ਟਾਈਮ ਲੈਪਸ ਪਾਏ ਸੀ ਆਪਣੇ ਕੈਮਰੇ ਦੇ, ਠੀਕ ਹੈ, ਉਹਨਾਂ ਬਾਰੇ ਵੀ ਤੁਸੀਂ ਦੱਸਿਓ ਕਿ ਉਹ ਚੀਜ਼ਾਂ ਕਿਵੇਂ ਵਧੀਆ ਸੀਗੀ, ਕਿ ਆਉਣ ਵਾਲੇ ਟਾਈਮ 'ਚ ਆਪਾਂ ਇੱਦਾਂ ਦੇ ਟਾਈਮ ਲੈਪਸ ਆਪਣੇ ਵਲੌਗਸ ਦੇ ਵਿੱਚ ਐਡ ਕਰਦੇ ਰਹਾਂਗੇ। ਜਦੋਂ ਆਪਾਂ ਬਾਹਰ ਜਾਣਾ, ਬਾਹਰ ਸ਼ੂਟ ਕਰਨਾ, ਉਦੋਂ ਤਾਂ ਆਪਣੇ ਕੋਲ ਫੋਨ ਹੈਗਾ ਜਾਂ ਕੈਮਰਾ ਹੈਗਾ ਸ਼ੂਟ ਕਰਨ ਵਾਸਤੇ, ਜਦੋਂ ਆਪਾਂ ਸੈਟਅਪ ਦੇ ਵਿੱਚ ਕੋਈ ਕੰਮ ਕਰ ਰਹੇ ਹਾਂ ਉਦੋਂ ਮੈਂ ਟਰਾਈ ਕਰਾਂਗਾ ਕਿ ਆਪਣਾ ਕੈਮਰਾ ਚਾਲੂ ਕਰ ਲਾਂਗੇ। ਅਤੇ ਚਲੋ ਬਾਕੀ ਵੇਖਾਂਗੇ ਜਿੱਦਾਂ ਆਪਾਂ ਕੰਮ ਕਰਦੇ ਹਾਂ ਸੈਟਅਪ 'ਚ, ਜਾਂ ਜਿਵੇਂ LEDs ਵਗੈਰਾ ਲਾਉਣੀਆਂ ਨੇ ਜਦੋਂ, ਜਾਂ ਹੋਰ ਕੁਛ ਕਰਨਾ ਹੈ, ਜਿਵੇਂ ਹਜੇ ਆ ਪਿੱਛੇ ਖਲਾਰਾ ਮੇਰੇ ਵੇਖੋ ਤੁਸੀਂ, ਠੀਕ ਹੈ, ਆ ਥੱਲੇ ਤਾਰਾਂ ਵੇਖ ਲਓ, ਅਤੇ ਜਿਹੜਾ ਮੈਂ ਸਪੀਕਰ ਦੇ ਇੱਥੋਂ ਚੱਕੇ ਸੀਗੇ ਅਤੇ ਉਹ ਹਜੇ ਦੋ ਸਪੀਕਰ ਇੱਥੇ ਲਾਉਣੇ ਆ ਆਪਾਂ, ਠੀਕ ਹੈ, ਮੇਰੀ ਸਲਾਹ ਇੱਥੇ ਸਿਲਵਰ ਪਲੇ ਬਟਨ ਲਾਵਾਂਗੇ ਅਤੇ ਦੋਵਾਂ ਸਾਈਡ ਆਪਾਂ ਸਪੀਕਰ ਲਾਉਣੇ ਆ ਜੀ, ਅਤੇ ਉਹ ਵੀ ਕੰਮ ਕਰਨਾ ਹੈ ਜੀ, ਉਹ ਵੀ ਸੈਟਅਪ ਟੂਰ ਤੋਂ ਪਹਿਲਾਂ ਕਰਾਂਗੇ। ਅਤੇ ਜਾਂ ਫਿਰ ਇੱਦਾਂ ਕਰਦੇ ਹਾਂ ਆਪਾਂ ਪਹਿਲਾਂ ਉਹੀ ਕੰਮ ਕਰ ਲੈਂਦੇ ਹਾਂ ਹੁਣ, ਕਿਉਂਕਿ ਜੀਪ 'ਤੇ ਤਾਂ ਕੰਮ ਮੈਂ ਕਰਨਾ ਹੀ ਹੈ, ਇਹ ਤਾਂ ਚਲੋ ਮੈਂ ਵੇਖਾਂਗਾ ਰਾਤ ਨੂੰ। ਅਤੇ ਫਿਲਹਾਲ ਆਪਾਂ ਐਂ ਕਰਦੇ ਹਾਂ ਪਹਿਲਾਂ ਲਿਆਉਂਦੇ ਹਾਂ ਸਿਲਵਰ ਪਲੇ ਬਟਨ, ਆਪਾਂ ਉਹ ਲਾਉਂਦੇ ਹਾਂ ਇੱਥੇ, ਠੀਕ ਹੈ, ਕਿਉਂਕਿ ਥੱਲੇ ਪਿਆ ਕਾਫੀ ਟਾਈਮ ਦਾ, ਮੈਨੂੰ ਵੀ ਨਹੀਂ ਧਿਆਨ ਹੁਣ ਚੇਤਾ ਆਇਆ ਮੈਨੂੰ ਕਿ ਸਿਲਵਰ ਪਲੇ ਬਟਨ ਵੀ ਲਾਉਣਾ। ਫਿਲਹਾਲ ਇਹ ਲਾ ਦਿੰਦੇ ਹਾਂ, ਉਸ ਤੋਂ ਬਾਅਦ ਮੈਂ ਟਰਾਈ ਕਰਦਾ ਵਾਂ ਵੀ ਆਪਣੇ ਸਪੀਕਰ ਨੇ ਜਿਹੜੇ ਉਹ ਵੀ ਹੁਣੇ ਟੰਗ ਦਾਂਗਾ, ਠੀਕ ਹੈ, ਵਾਇਰਿੰਗ ਵਗੈਰਾ ਇੱਥੋਂ ਹੀ ਕਰਨੀ ਹੁੰਦੀ ਥੱਲੋਂ ਦੀ ਵਾਇਰਿੰਗ ਕਰਕੇ, ਅਤੇ ਇਹਨਾਂ ਪੈਪਾਂ ਦੇ ਵਿੱਚ ਉਹਦੀ ਲਿਜਾ ਕੇ ਅਤੇ ਉਹ ਉੱਥੋਂ ਲਿਜਾ ਕੇ ਉਹ ਉੱਥੇ ਲਾਉਣੀ ਹੈ ਕੰਪਿਊਟਰ ਦੇ ਨਾਲ, ਠੀਕ ਹੈ, ਯਾਨੀ ਕਿ ਦੋ ਸਪੀਕਰ, ਬਾਕੀ ਤਿੰਨ ਸਪੀਕਰ ਦੇ ਆਪਣੇ ਲੱਗੇ ਹੋਏ ਨੇ, ਇੱਕ ਆਪਣਾ ਉਹ ਕੋਠੇ ਲੱਗਾ ਹੋਇਆ, ਇੱਕ ਉਹ ਕੋਠ 'ਚ ਲੱਗਾ ਹੋਇਆ, ਇੱਕ ਕਿੱਥੇ ਗਿਆ, ਇੱਕ ਆ ਰਿਹਾ, ਵੇਖਿਆ, ਇੱਕ ਮਿੰਟ ਆ ਰਿਹਾ, ਠੀਕ ਹੈ, ਅਤੇ ਦੋ ਸਪੀਕਰ ਰਹਿੰਦੇ ਨੇ, ਦੋ ਸਪੀਕਰ ਆ ਰਹੇ ਇੱਥੇ ਪਏ ਹੋਏ ਨੇ ਇੱਕ ਪਾਸੇ ਲਵਾਰੀ ਵਾਂਗੂ, ਅਤੇ ਇਹ ਸਪੀਕਰ ਆਪਾਂ ਲਾਉਂਦੇ ਹਾਂ। ਉਸ ਤੋਂ ਬਾਅਦ ਆਵੇ ਕੋਈ ਤਾਂ ਖਲਾਰਾ ਵੀ ਕਾਫੀ ਹੈ ਵੀ ਚੱਕਦੇ ਹਾਂ, ਠੀਕ ਹੈ, ਜੀਪ 'ਤੇ ਕੰਮ ਆਪਾਂ ਕਰਦੇ ਰਹਾਂਗੇ ਅਤੇ ਉਹ ਹੁੰਦਾ ਰਹੂਗਾ। ਫਿਲਹਾਲ ਗੋਪੀ ਮੈਂ ਵੀ ਆ ਗਿਆ ਹੋਊਗਾ ਸ਼ਾਇਦ ਤੱਕ, ਗੋਪੀ ਨੂੰ ਆਵਾਜ਼ ਮਾਰੀ, ਹਜੇ ਤੱਕ ਕੋਈ ਜਵਾਬ ਨਹੀਂ ਆਇਆ, ਉਮੀਦ ਹੀ ਕਰ ਸਕਦੇ ਹਾਂ ਕਿ ਜਵਾਬ ਆਊਗਾ। ਅਤੇ ਆਪਾਂ ਉਹਨਾਂ ਚਿਰ ਆਪਣੀ ਕੁਰਸੀ ਤੋਂ ਉੱਠੇ ਮਾਟੇ ਲੈ ਲੈਂਦੇ ਹਾਂ ਥੋੜ੍ਹੇ ਜਿਹੇ, ਨਹੀਂ ਜਵਾਬ ਨਹੀਂ ਦੇ ਸਕਦਾ ਮੇਰੀ ਆਵਾਜ਼ ਦਾ, ਉੱਥੋਂ ਕਿੰਨਾ ਚੀਕਣ ਲਿਆ, ਮੈਲ ਕਢਾ ਲਿਆ ਕਰੋ, ਸਾਨੂੰ ਕੋਈ ਆਵਾਜ਼ ਨਹੀਂ ਸੁਣੀ, ਨਹੀਂ ਮੈਂ ਫਿਰ ਥੱਲੇ ਆਉਣ ਤੋਂ ਪਹਿਲਾਂ ਆਵਾਜ਼ ਮਾਰ ਲਾ, ਹੁਣ ਥੱਲੇ ਜਾਏਗਾ ਚੰਗਾ ਰਹੇਗਾ, ਥੱਲੋਂ ਲੈ ਗਿਆ ਸਿਲਵਰ ਪਲੇ ਬਟਨ, ਇੱਥੇ ਲਾਉਣਾ ਹੈ, ਕੱਪੜਾ ਮਾਰ ਕੇ ਲਿਆਈ, ਡਾਊਨ ਕਰਨ ਦੀ ਜ਼ਿੰਮੇਵਾਰੀ ਹੈ, ਚਾਰਜ ਕਿੰਨੇ ਲਾਉਣਾ ਹੁੰਦਾ, 50% ਹੈਗਾ, ਫਿਰ ਹੋਰ ਕੱਤ ਲਾਉਣਾ ਹੀ, ਮੈਂ ਕਦੋਂ ਪਬਜੀ ਖੇਡਦਾ ਹੋਣਾ, ਤੇਰਾ ਹੀ ਪਤਾ, ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਨੇ ਸਾਡੇ 'ਤੇ ਕਿ ਅਸੀਂ ਪਬਜੀ ਖੇਡਦੇ ਹਾਂ, ਹਾਲਾਂਕਿ ਸਾਨੂੰ ਪਬਜੀ ਛੱਡੀ ਨੂੰ ਜ਼ਿਆਦਾ ਟਾਈਮ ਤਾਂ ਨਹੀਂ ਹੋਇਆ, ਪਰ ਮਹੀਨੇ ਤੋਂ ਤਾਂ ਉੱਤੇ ਹੋ ਗਿਆ, ਮੈਂ ਵੀ 1.5 ਮਹੀਨਾ ਹੋ ਗਿਆ ਹੋਊਗਾ ਪਬਜੀ ਨਹੀਂ ਖੇਡ ਕੇ ਵੇਖੀ, ਮੈਂ ਬਿਲ ਖੋਲ੍ਹੀ, ਕਿਉਂਕਿ ਨਾ ਹੀ ਟਾਈਮ ਹੈ ਅਤੇ ਨਾ ਹੀ ਹੁਣ ਮੂਡ ਹੈ, ਜੀ ਵੀ ਨਹੀਂ ਕਰਦਾ ਪਬਜੀ ਖੇਡਣ ਨੂੰ, ਬੋਰ ਹੋ ਗਿਆ, ਇੰਨੀ ਜ਼ਿਆਦਾ ਪਬਜੀ ਖੇਡ ਛੱਡੀ ਹੈ ਨਾ ਵੀ ਖੇਡ ਖੇਡ ਕੇ ਹੁਣ ਬੋਰ ਹੋ ਗਿਆ ਪਬਜੀ ਤੋਂ। ਅਤੇ ਫਿਲਹਾਲ ਤਾਂ ਸਭ ਨਾਲੋਂ ਪਹਿਲਾਂ ਆਹ ਕਰਨਾ ਆਪਾਂ, ਉਹ ਟਾਈਮ ਦਾ ਥੱਲੇ ਰੱਖਿਆ ਹੋਇਆ ਲਿਜਾ ਕੇ, ਇਹ ਆਣ ਬਾਣ ਸ਼ਾਨ ਹੈ, ਇਹ ਟੰਗਣਾ ਬਹੁਤ ਜ਼ਰੂਰੀ ਹੈ, ਇਹ ਸਨਮਾਨ ਹੈ, ਪਹਿਲਾਂ ਉਹ ਵੇਖ ਪਿਛਲੀ ਸਾਈਡ, ਇਹਨਾਂ 'ਚ ਕੋਈ ਕੰਮ ਆਉਂਦਾ ਨਾ, ਨਹੀਂ ਟੰਗਣਾ ਇਹਨੂੰ, ਟੰਗਾ ਕੇ ਵੇਖਣ ਦੇ ਆ ਵਿੱਚ ਸਹੀ ਉਹ ਲੱਗਦਾ ਤੇ ਆਣ ਵਿੱਚ ਵਧੀਆ ਵਧੀਆ ਲੱਗਦਾ। ਓਕੇ ਆ ਨਵਾਂ ਸ਼ਰਟ ਸਟਿੱਕਰ ਟੰਗ ਹੁਣ ਓਕੇ ਆ, ਚਲੋ ਆਪਾਂ ਇਹ ਕੰਮ ਕਰਦੇ ਹਾਂ, ਠੀਕ ਹੈ, ਪਹਿਲਾਂ ਇੱਥੇ ਕੱਢਦੇ ਹਾਂ ਮੋਰੇ, ਪਹਿਲਾਂ ਇਹਨੂੰ ਮਿਣਦੇ ਹਾਂ ਪੂਰਾ ਪੂਰਾ ਕਿ ਐਂ ਵਿੰਗਾ ਟੇਢਾ ਨਾ ਲੱਗੇ, ਕਿਉਂਕਿ ਪਹਿਲਾਂ ਇੱਥੇ ਜਦੋਂ ਲਾਇਆ ਸੀ ਨਾ ਉਦੋਂ ਇੱਕ ਪਾਸੇ ਤੋੜਾ ਜਿਹਾ ਟੇਢਾ ਹੈਗਾ ਹੈ, ਪਰ ਇਸ ਵਾਰੀ ਐਂ ਪੂਰਾ ਪ੍ਰੋਪਰ ਲਾਵਾਂਗੇ ਸਹੀ ਕਰਕੇ ਆਪਾਂ।
ਕਰਵਾ ਵੇਖੋ, ਅਸੀਂ ਐਕਸਪੈਰੀਮੈਂਟ ਕਰਕੇ ਵੇਖ ਰਹੇ ਹਾਂ ਅਤੇ ਤੁਸੀਂ ਵੀ ਸਾਨੂੰ ਦੱਸਿਓ ਵੀ ਆਹ ਹੁਣ ਮੌਕੇ 'ਤੇ ਲਾਈਟ ਨਾ ਅਸੀਂ ਬਾਹਰਲੀ ਸਾਈਡ ਲਾਈ ਹੋਈ ਹੈ, ਠੀਕ ਹੈ, ਅਤੇ ਵੈਸੇ ਤਾਂ ਸੋਹਣੀ ਲੱਗਦੀ ਪਰ ਮੈਨੂੰ ਲੱਗਦਾ ਇਹਦੇ ਵਿੱਚ ਵੀ ਲਾਈਟ ਲੱਗੂਗੀ ਨਾ ਫਿਰ ਜ਼ਿਆਦਾ ਸੋਹਣੀ ਲੱਗੂਗੀ। ਵੈਸੇ ਤਾਂ ਇੱਦਾਂ ਵੀ ਸੋਹਣੀ ਲੱਗਦੀ ਹੈ ਇੰਨਾ ਕੁ ਚਾਨਣ ਹੋਵੇ ਤਾਂ, ਪਰ ਜੇ ਫੁੱਲ ਚਾਨਣ ਕਰ ਦਈਏ ਲੱਗਦੀ ਤਾਂ ਫਿਰ ਵੀ ਸੋਹਣੀ ਹੈ, ਇੰਨੀ ਮਾੜੀ ਨਹੀਂ ਲੱਗਦੀ। ਬਾਕੀ ਤੁਸੀਂ ਦੱਸੋ ਕੀ ਕੀਤਾ ਜਾਵੇ, ਮਾਰ ਦਿੱਤਾ ਜਾਵੇ ਕਿ ਛੱਡ ਦਿੱਤਾ ਜਾਵੇ, ਜਾਂ ਫਿਰ ਇੱਦਾਂ ਕਰੀਏ ਇਹਦੇ ਵਿੱਚੋਂ ਮੋਰਾ ਕੱਢ ਕੇ ਇੱਥੋਂ ਦੀ ਐਂਟ ਪਾ ਦਈਏ ਅੰਦਰਲੀ ਸਾਈਡ, ਲਾਈਟ ਮਿਲ ਜਾਣਾ ਅੰਦਰ, ਵਾਈਟ ਲਾਈਟ ਪਰਮਾਨੈਂਟ ਲੱਗ ਜਾਏ ਜਿਹੜੀ ਜਗਦੀ ਰਹੇ, ਵਾਈਟ ਲਾਈਟ ਹੈਗੀ ਫਿਰ ਆਪਣੇ ਕੋਲ ਜਿਹੜੀ ਪਹਿਲਾਂ ਲੱਗੀ ਅਸੀਂ, ਵਾਈਟ ਹੈ ਉਹਦੇ ਚ, ਵਾਈਟ ਹੈਗੀ ਸ਼ੇਪ ਦੀ ਹੈ, ਮੈਂ ਕਹਿੰਦਾ ਹਨਾ ਅੰਦਰਲੀ ਸਾਈਡ ਕੇ ਮਿਲਾਵਾਂਗੇ ਖੋਲ ਕੇ, ਹੋਰ ਹੁਣ ਖੋਲਦਾ ਇੱਕ ਮਿੰਟ ਲਾਉਣਾ, ਵਾਈਟ ਹੈਗੀ ਵਾਈਟ ਪੱਕਾ ਪਤਾ ਮੈਨੂੰ ਪਹਿਲਾਂ ਖੋਲ ਕੇ ਯਾਰ, ਮੈਂ ਤੈਨੂੰ ਕਹਿ ਤਾ ਨਾ ਵੈਸੇ ਡੱਬਾ ਭਰਿਆ ਹੋਇਆ ਲਾਈਟਾਂ ਨਾਲ ਹੀ ਭਰਿਆ ਪਿਆ, ਓਏ ਉਹ ਯੈਲੋ ਤੇ ਗ੍ਰੀਨ ਸੀ, ਵਾਈਟ ਵੀ ਸੀ, ਵਾਈਟ ਵੀ ਸੀ ਯਾਰ, ਅਸੀਂ ਵਾਈਟ ਕੱਢ ਇਹਨਾਂ ਚ ਵਾਈਟ ਕੱਢ ਸੀ, ਮੈਨੂੰ ਕੀ ਪਤਾ ਕਿਹੜੀ ਹੈ ਵਾਈਟ, ਹੁਣ ਜਗਾ ਕੇ ਵੇਲਾ ਤੇ ਦੂਜੀ ਹੈ ਰਿਮੋਟ ਵਾਲੀ, ਇਹਨੂੰ ਨਸ਼ੇ ਇਹਨੂੰ ਸਾਈਡ ਤੇ ਕਰ, ਉਹ 12 ਵੋਲਟ ਵਾਲੀ ਬੈਟਰੀ ਚੱਕ, ਵਾਈਟ ਲਾਈਟ ਕਰ ਇਹਨੂੰ ਲਾ ਤੇ ਜਗਾੜ ਲਾਉਂਦੇ ਹੁਣ ਆਪਾਂ, ਲੱਗਦੇ ਅੱਧੇ ਦਾ ਵੀ ਕੰਮ ਨਾ ਵੇਹ ਲੈਣਾ, ਤੇ ਲਓ ਜੀ ਹੁਣ ਫਿਲਹਾਲ ਅਸੀਂ ਪਹਿਲਾਂ ਰੋਟੀ ਖਾਵਾਂਗੇ, ਉਹ ਤੋਂ ਬਾਅਦ ਅਜੇ ਰਾਤੋ ਰਾਤ ਇਹਦਾ ਕੰਮ ਨਿਬੇੜ ਦੇਣਾ, ਚੀਪ ਤੇ ਕੰਮ ਚੱਲਦਾ ਰਹੂਗਾ ਕਿਉਂਕਿ ਇੱਕ ਦਿਨ ਦਾ ਕੰਮ ਨਹੀਂ ਗਾ ਇਹ, ਹੌਲੀ ਹੌਲੀ ਹੋਊਗਾ ਤੇ ਅਸੀਂ ਦਾ ਕੰਮ ਨਿਬੇੜਾਂਗੇ ਇਹਦੇ ਵਿੱਚ LEDs ਲਾਉਂਦੇ ਆ, ਮਿੱਤਰੋ ਆ ਵੇਖੋ ਆਹ ਪੰਗੇ ਲੈ ਆਂਦਾ ਸੀ, ਆ ਜਗਾੜ ਜਿਹਾ ਖੋਲ ਲਿਆ ਤੇ ਹੁਣ ਲੱਗਾ ਸੀ ਸਾਰਾ ਟੱਬਰ ਲੱਗੇ ਹੋਏ ਆ ਲਾਈਟਾਂ ਲਾਉਣ, ਤੇ ਵੇਹਨੇ ਆ ਜੇ ਲੱਗ ਗਈਆਂ ਤੇ ਤੁਹਾਨੂੰ ਵਿਖਾਵਾਂ ਕਿੱਦਾਂ ਦੀਆਂ ਲੱਗਦੀਆਂ, ਠੀਕ ਹੈ ਫਿਲਹਾਲ ਹਥਿਆਰ ਚੱਕ ਲਏ ਅਸੀਂ, ਬਸ ਹੁਣ ਲਾਈਟਾਂ ਲਾਉਂਦੇ ਹਾਂ ਤੇ ਨਾਲੇ ਗਾਣੇ ਲਾਉਂਦੇ ਹਾਂ। ਛੇਤੀ ਕਰ ਲਓ, ਮਿੰਟ ਮਾਰੋ ਮਿੰਟ, ਵੇ ਲਓ ਮਿੱਤਰੋ ਸਾਫ਼ ਸਫਾਈਆਂ ਤੇ ਲਾਤਾ ਮੈਂ ਦੋਵਾਂ ਨੂੰ, ਮੈਂ ਕਿਹਾ ਹੁਣ ਖੁੱਲ੍ਹਾ ਚਮਕਾ ਦੋ ਇਹਨਾਂ ਨੂੰ, ਚਲੋ ਕਰੋ ਫਿੱਟ ਲਓ ਮਿੱਤਰੋ, ਫਿਟਿੰਗ ਚਾਲੂ ਏ ਸੱਚ, ਨਹੀਂ ਉਹਨੂੰ ਇਹਦੇ ਉੱਤੇ ਮੁੱਦਾ ਮਾਰਨਾ ਪਊਗਾ ਯਾਰ, ਥੱਲੇ ਇੱਕ ਵਾਰੀ ਉਹਨੂੰ ਧਾਰ, ਇੱਕ ਵਾਰੀ ਥੱਲੇ ਧਾਰ, ਚੱਲ ਸਹੀ ਢੰਗ ਤਰ੍ਹਾਂ ਤਰੋ ਇਹਨੂੰ, ਟੂਣੂ ਟੂਣੂ ਦਿਓ, ਟੂਣ ਟੂਣੋ ਟੂਣੂ ਟੂਣੋ। ਲੋ ਮਿੱਤਰੋ ਫਾਈਨਲੀ ਲਾਸਟ ਚਰਨ ਹੈ, ਆ ਵੇਖੋ ਤਾਰ ਕੱਢਤੀ ਇੱਕ ਤੇ ਨਟ, ਵੈਸੇ ਤਾਂ ਪਹਿਲਾਂ ਉਹਨਾਂ ਪਿੰਨਾਂ ਲਾਈਆਂ ਹੋਈਆਂ ਸੀਗੀਆਂ ਜਿਹੜੀਆਂ ਸਟੈਪਲਰ 'ਚ ਪਿੰਨਾਂ ਹੁੰਦੀਆਂ ਉਹ ਲਾਈਆਂ ਹੋਈਆਂ ਸੀਗੀਆਂ, ਤੇ ਆਪਾਂ ਪਰ ਸਿੱਧਾ ਨਟ ਹੀ ਕੱਸਣ ਲਿਆ, ਲਓ ਵੀ ਆਪਾਂ ਕਰਤਾ ਪੱਕਾ ਕੰਮ ਪੂਰਾ। ਲਓ ਵੀ ਮਿੱਤਰੋ ਅੱਧੇ ਘੰਟੇ ਤੋਂ ਜ਼ਿਆਦਾ ਦੀ ਜੱਦੋ ਜਹਿਦ ਤੋਂ ਬਾਅਦ ਫਾਈਨਲੀ ਆਪਣਾ ਪਲੇ ਬਟਨ ਰੇਡੀ ਹੈ ਲੱਗਣ ਵਾਸਤੇ, ਅਤੇ ਬਸ ਇਹਨੂੰ ਚੇਪਦੇ ਹਾਂ ਆਪਾਂ, ਇਹ ਸੁੱਟੂਗਾ, ਇਹ ਸੁੱਟੂਗਾ ਬਦਤਮੀਜ਼, ਇਹਨੇ ਤੋਂ ਇਹਨੇ ਤੋਂ ਅੜਨੀ ਨਹੀਂ ਦਿਆ ਪਾਊ ਤੂੰ ਜਾ ਵੇ, ਕਿਆ ਗੁੰਡਾ ਬਣੇਗਾ ਰੇ ਤੂੰ, ਆ ਵੇਖ ਲਵਾਨ ਹੈ ਸਾਡੇ ਪ੍ਰੋ ਪਲੇਅਰ। ਪਲੇ ਬਟਨ ਤੇ ਲੱਗ ਚੁੱਕਿਆ, ਬਸ ਨਾ ਇਹਦੀ ਵਾਇਰਿੰਗ ਰਹਿ ਗਈ ਕਰਨ ਵਾਲੀ, ਤੇ ਵਾਇਰਿੰਗ ਹਜੇ ਹੋਣੀ ਵੀ ਨਹੀਂ ਗੀ ਕਿਉਂਕਿ ਆਪਾਂ ਜਿਹੜੀਆਂ ਦੂਜੀਆਂ ਲਾਈਟਾਂ ਲਾਉਣੀਆਂ ਇਹਦੇ ਵਿੱਚ, ਠੀਕ ਹੈ, ਉਸ ਤੋਂ ਇਲਾਵਾ ਇੱਥੇ ਸਪੀਕਰ ਲਾਉਣੇ ਆ ਉਹਨਾਂ ਦੀ ਵਾਇਰਿੰਗ ਸਾਰੀ, ਉਹਦੇ ਵਾਸਤੇ ਆਪਾਂ ਨੂੰ ਇੱਦਾਂ ਦੀ ਫੱਟੀ ਲਿਆਉਣੀ ਪਊਗੀ ਜਿੱਦਾਂ ਦੀ ਆਹ ਲੱਗੀ ਹੈ, ਠੀਕ ਹੈ, ਇਹ ਆਪਣਾ ਸਾਰੀ ਥੱਲੇ ਫੱਟੀ ਲਾ ਦਾਂਗੇ ਤਾਂ ਕਿ ਆ ਵੇਖੋ ਇੱਥੇ ਜਿਵੇਂ ਤਾਰਾਂ ਭੈੜੀਆਂ ਲੱਗਦੀਆਂ, ਅਤੇ ਫੱਟੀ ਲੱਗ ਜੂਗੀ ਫਿਰ ਇਹ ਚੀਜ਼ ਜਿਵੇਂ ਭੈੜੀ ਨਹੀਂ ਲੱਗਦੀ, ਵਧੀਆ ਲੱਗੂਗੀ ਵੇਖਣ 'ਚ, ਅਤੇ ਇਸ ਕਰਕੇ ਫੱਟੀ ਫੁੱਟੀ ਲਿਆ ਕੇ ਉਦੋਂ ਹੀ ਸਾਰੀ ਵਾਇਰਿੰਗ ਕਰਾਂਗੇ ਆਪਾਂ। ਫਿਲਹਾਲ ਇੱਕ ਵਾਰੀ ਜਗਾ ਕੇ ਵਿਖਾ ਦੇਣਾ ਮੈਂ ਤੁਹਾਨੂੰ ਲਾਈਟਾਂ ਇਹਦੀਆਂ ਕਿੱਦਾਂ ਦਾ ਲੱਗਦਾ, ਉਸ ਤੋਂ ਬਾਅਦ ਫਿਰ ਜੋ ਸਾਰੀ LEDs ਲੱਗ ਜਾਣਗੀਆਂ ਉਦੋਂ ਸੋਹਣਾ ਲੱਗੂਗਾ। ਬਾਕੀ ਤੁਹਾਨੂੰ ਮੈਂ ਹੁਣ ਵੀ ਇੱਕ ਵਾਰੀ ਚਲਾ ਕੇ ਵਿਖਾ ਦੇਣਾ ਜਗਾੜ ਲਾ ਕੇ, ਚਲੋ ਵੀ ਇੱਕ ਵਾਰੀ ਲਾਈਟਾਂ ਬੰਦ ਕਰਦੇ ਹਾਂ, ਤੁਹਾਨੂੰ ਜਗਾ ਕੇ ਵਿਖਾ ਦੇਣਾ ਕਿੱਦਾਂ ਦਾ ਲੱਗ ਰਿਹਾ।
ਇਦਾਂ ਦਾ ਲੱਗਦਾ ਪਿਆ ਜੇ ਆ ਵੇਖ ਲਓ ਲਾਗੋਂ ਦੂਰਿਓਂ ਦੂਰਿਓਂ ਲਾਗੋ ਦੂਰੋਂ ਇੱਦਾਂ ਦਾ ਲੱਗਦਾ ਪਿਆ ਇਹ ਤਾਂ ਵੇਖਣ 'ਚ ਕਾਫੀ ਸੋਹਣਾ ਲੱਗਦਾ ਅਤੇ ਬਾਕੀ ਹੋਰ ਲਾਈਟਾਂ ਵਗੈਰਾ ਲਾਵਾਂਗੇ ਜੇ ਸਪੀਕਰ ਲੱਗਣਗੇ ਵਾਇਰਿੰਗ ਸੈੱਟ ਕਰਾਂਗੇ ਸਾਰੀ ਆਪਾਂ ਅਤੇ ਸਭ ਓਕੇ ਹੋ ਜੂਗਾ ਫਿਰ ਇੱਥੇ ਵੀ ਜਦੋਂ ਉੱਤੇ ਲਾਈਟਾਂ ਲੱਗ ਗਈਆਂ ਉਦੋਂ ਹੋਰ ਵੀ ਸੋਹਣਾ ਲੱਗੂਗਾ ਜਗਾ ਦੇ ਇੱਕ ਵਾਰੀ ਜਗਾ ਦੇ ਸਾਰੀਆਂ ਜਗਾ ਦੇ ਦੂਜੀਆਂ ਆਹ ਉਤਲੀ ਆਹ ਬੰਦ ਕਰਦੇ ਅਤੇ ਉਹ ਜਗਦੀਆਂ ਰਹਿੰਦੀਆਂ ਬੰਦ ਕਰੀ ਹਾਂ ਤਾਂ ਵੀ ਵੇਖਦਾ ਵੀ ਹਾਂ ਹੈਗੀ ਹੈ ਠੀਕ ਹੈ ਜੀ ਠੀਕ ਹੈ ਐਲ ਈ ਡੀ ਵਗੈਰਾ ਲਾਉਂਦੇ ਹਾਂ ਫੀਟਿੰਗ ਵਗੈਰਾ ਕਰਦੇ ਹਾਂ ਠੀਕ ਹੈ ਤੁਸੀਂ ਵੇਖ ਲਿਆ ਆਹ ਚੀਜ਼ ਵੇਖਣ 'ਚ ਕਾਫੀ ਸੋਹਣੀ ਲੱਗਦੀ ਹੈ ਅਤੇ ਮੇਰੀ ਸਲਾਹ ਸਾਰੇ ਤੇ ਆਪਾਂ ਇੱਦਾਂ ਹੀ ਲਾਈਟਾਂ ਲਾ ਦਾਂਗੇ ਅਤੇ ਉਹ ਫਿਰ ਅੱਗੇ ਆ ਜਾਣਗੇ ਵਲੋਗ 3-4 ਦਿਨਾਂ ਬਾਅਦ ਅਤੇ ਫਿਲਹਾਲ ਆਹ ਵਲੋਗ ਇੱਥੋਂ ਤੱਕ ਹੀ ਸੀਗਾ ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ ਅੱਗੇ ਆਪਣੇ ਹੋਰ ਵਲੋਗ ਆਉਂਦੇ ਰਹਿਣਗੇ ਓਕੇ ਬਾਏ ਟਾਟਾ